ಶುದ್ಧದ ಗೋರ್ಜಮ ಪೇತ್ರಮ ಅಯ್ಯಪ್ಪನ ಮೇಂಬಕ್ಕೆ ಹಿರೇದೀಪಕ ಸಗರದಶಿ ನಿರಾಂದ ಪುಂಸ ಚಾಪ ಕಿವಿ ಧುಗ ಚಾಪಸು ಚಾಪ ಚಾಬನು ತಸ್ಯಾನು ಸಾಕ್ಷಿ ನೀವು ಪಕ ನೀವು ಕೇಳಿ ಚಾದ ಪ್ಯಾರ ಸಾಸ್ಕೃತಿ ಸತ್ತಾಳು ಸಾಲ ಆ ಪೈ ಚಾಯ ಕಾಂಟ ತೆಗಿ ಬೇಗಿಯ ಘಾತ ಹಿಮಿ ಧುಗ ಚಾಪಸು ಚಾಪ ಕಾಬನು ತಸ್ಯಾನು ಸಾಕ್ಷಿ ਨੂੰ ਪਹਿਲੇ ਬੁਹਾਰੀ ਸਤ ਬਲ ਕੇ ਬੈਠੀ ਹੈ ਪਥਾਰੀ ਹੁਣ ਲਿਖੀਂਦੀ ਮੈਂ ਕਹਿੰਦਾ ਸੁਣ ਕੁਆਰੀ ਨੀ ਗੰਦਾ ਮੈਂ ਲਹਾ ਕੇ ਵੀ ਰੁਕਿਆ ਕਰ ਜਾਤਾ ਕਾਬਲ ਨੂੰ ਤਾਂ ਸਾਣੀ ਸੱਸ ਨੂੰ ਕਹੀ ਹਾਂ ਦੋਵੇ ਸੱਸ ਬੈਠੀ ਪਰ ਰਹਿ ਦੋਵੇ ਲੱਸੀ ਮੇਰੇ ਕੋਲ ਹੋਵੇ ਤੂੰ ਆ ਕੇ ਗਿੱਧੀਆਂ ਦੀ ਖੱਸ ਅਸੀਂ ਵੀ ਰੁਕਿਆ ਚੱਟ ਚੱਟ ਕਾਬਲ ਨੂੰ ਤਾਂ ਸਿਆਣੀ ਸੱਸ ਨੂੰ ਪਈ ਰੋਟੀ ਪਕਾਵੇ ਸੱਸ ਪਰਤੇ ਮੂੰਹ ਵਟਾਵੇ ਨੂੰ ਦਿਹਾਤੀ ਪੱਕੀ ਰੋਟੀ ਨਾ ਖਾਵੇ ਕਿਉਂ ਨਹੀਂ ਖਾਂਦੀ ਹੈ ਕਿਜੜੀ ਨਹੀਂ ਦਿੰਦੀ ਹੱਥ ਹੀ ਵੀ ਦੁਗਾ ਚੱਟਦਾ ਚੱਟ ਕਾਬੇ ਨੂੰ ਤਾਂ ਸਿਆਣੀ ਸੱਸ ਮਾਸੀ ਰਾਹ ਦੇ ਕੱਪੜੇ ਦੇਵਾਂ ਧੋ ਤੂੰ ਤਾਂ ਬੈਠੀ ਪਰੇ ਰੋ ਕੱਪੜੇ ਧੋ ਦੇਵਣ ਬਣਦੀ ਮੇਰਾ ਹੱਥ ਹੀ ਵੀ ਦੁਗਾ ਚੱਟਦਾ ਚੱਟ ਕਾਬੇ ਨੂੰ ਤਾਂ ਸਿਆਣੀ ਸੱਸ ਖੁਸ਼ ਕਿਆ ਵਸਾ ਸਾਡਾ ਵਿਹੜਾ ਨੂੰ ਤਾਂ ਸਦਾ ਠੀਕੇ ਜਿਹੜਾ ਨੂੰ ਕਹਿ ਗਏ ਮੱਖੀ ਦਾ ਪਿਹੜਾ ਸੱਸ ਮੈਂ ਚਟੇਂਗੀ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤਾਂ ਸਿਆਣੀ ਹੈ ਸੱਸ ਨੂੰ ਗਈ ਏਡੂ ਹਣ ਮੰਝ ਸੱਸ ਡਾਢੇ ਰੰਗ ਆ ਕੇ ਕੀ ਬੈਠਾ ਰੰਗ ਬਰਤਨ ਕਿਤੇ ਸਭ ਤੋਂ ਖਾਸ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤਾਂ ਸਿਆਣੀ ਹੈ ਸੱਸ ਨੂੰ ਆਦੀ ਪੀਏ ਚੁੱਪ ਕਰ ਮਚਦਾ ਦਿੱਲੂ ਮੈਂ ਚੜੀ ਤੇ ਹਿੱਕ ਖੀਰ ਦਾ ਕਿੱਲੂ ਕਿਹੜੇ ਕਿਹੜੇ ਕੋ ਰੋਟੀ ਦੇਵਾਂ ਮੱਛ ਕਹੀਂ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਨੂੰ ਤਾਂ ਸਾ ਕਿ ਜੇ ਸ਼ੱਕੀ ਮੁਲੇ ਜੈ ਕੁਣੀ ਬਾਂਦੇ ਅਸਲੋ ਦੇਰ ਲੇਕਿਨ ਦੇਰ ਕੋ ਰੱਖ ਕੇ ਮਰੀਏ ਤੱਪ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਆ ਗਏ ਨੂੰ ਦੀ ਮੈਂ ਪੱਕਣ ਪਾ ਕੇ ਜ਼ਰਦਾ ਪੋਲਾ ਸਾਸੰਗ ਕਿਤੇ ਜਿਹੜਾ ਲਾ ਜਿਵੇਂ ਸਸਤਾਰਾ ਬਣਦਾ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਉਤਰੇ ਕੇ ਅੰਮਾ ਤੂੰ ਸਾਡਾ ਡੇ ਠੀਕ ਹੈ ਮੈਂ ਤੰਗ ਹੁਣ ਚੱਕ ਕਰੋ ਅੰਜ ਫਰੋ ਸਿਕਾ ਚ ਦੇ ਵਾਂਡ ਤੁਹਾਡਾ ਸਦਾ ਰਲੀ ਨੀ ਤੁਹਾਡਾ ਜੱਟ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤੇ ਸਿਆਣੀ ਸੱਸ ਨੂੰ ਤਾਂ ਸਾਰੀ ਚੰਗੀਆਂ ਬੰਦ ਸੱਸ ਤਾਂ ਸਾਰੀ ਚੰਗੀਆਂ ਬੰਦਾ ਖੁੱਡੀ ਵਿੱਚ ਨਹੀਂ ਚੁਣਦੀ ਅੰਡਾ ਚਾਹੁੰਦਾ ਘਰ ਦਾ ਕੋਈ ਨਹੀਂ ਮੰਜਾ ਆਦੀ ਅਲੱਗ ਵੀ ਸਾਡੇ ਕੱਟ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤੇ ਸਿਆਣੀ ਸੱਸ ਬਚੜਾ ਪਾਲੇ ਪੁੱਤਰ ਪਾਸ ਬਾਹਰ ਦਾ ਬਾਲੇ ਤਾਜੇ ਹੱਥ ਨੇ ਕੋਈ ਨਹੀਂ ਛਾਲੇ ਨਿੰਨੀ ਦੁਖਦੇ ਆਪਣੇ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਸੱਸ ਹੈ ਕਿ ਬਚੜਾ ਪਾ ਦੇ ਪਾਣੀ ਚੁੱਪ ਕਰ ਨੂੰ ਪੈ ਕੇ ਚੁੱਪ ਕਰ ਮੈਂ ਮੇਰੇ ਕਾਣੀ ਬਾਨੀ ਹਰ ਮੇਰੇ ਬੋਲੇ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਨਾਸੀ ਕੁ ਤਾਂ ਮੈਂ ਨਹੀਂ ਬਾਂਹਦੀ ਥਾਣ ਮੈਂ ਨਹੀਂ ਬਾਂਹਦੀ ਲਈਏ ਕਹੀਂ ਪੱਕੀ ਮੱਤ ਹੀ ਵੀ ਜੁਗਾ ਚੱਟ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਸੱਸ ਮੇਰੀ ਚੰਗਾ ਬੰਦਾ ਕੁੜੀ ਦੇ ਨਹੀਂ ਖੁੜੇਂਦੀ ਅੰਡਾ ਜ਼ਿਆਦਾ ਘਰ ਦਾ ਕੋਈ ਨਹੀਂ ਮੰਜਾ ਅਜੇ ਵੀ ਸਾਡੇ ਖੱਤ ਹੀ ਵੀ ਜੁਗਾ ਚੱਟ ਚੱਟ ਕਾਬਲ ਨੂੰ ਤੇ ਸਿਆਣੀ ਸੱਸ ਸੱਸ ਜੇ ਨੂੰ ਮੇਰੀ ਬਹੂ ਚਲਾਕ ਮੰਗਦੀ ਖੜੀ ਤਲਾਕ ਇੱਥੇ ਨਹੀਂ ਰਹਿੰਦੀ ਮੈਂ ਇੱਕ ਰਾਤ ਕਹੀਂ ਲਈਏ ਪੱਕੀ ਮੱਤ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤੇ ਸਿਆਣੀ ਸੱਸ ਆ ਗਏ ਨੂੰ ਦੀ ਮਾਂ ਇੱਕ ਪਾਜੀ ਰੋਟੀ ਪਕਾ ਘਰ ਦੇ ਬੰਦੇ ਹਿੰਜੋਡਾ ਸੜਗਨ ਮੇਰੀ ਜੀ ਦੇ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬੇ ਨੂੰ ਤੇ ਸਿਆਣੀ ਸੱਸ ਕਾਬੇ ਨੂੰ ਤੇ ਸਿਆਣੀ ਸੱਸ ਇੱਕ ਪਾਜੀ ਰੋਟੀ ਪਕਾ ਘਰ ਦੇ ਬੰਦੇ ਹਿੰਜੋਡਾ ਸਾਰੀ ਮੇਰੀ ਜੀ ਦੇ ਹੱਥ ਹੀ ਵੀ ਜੁਗਾ ਚੱਟਦਾ ਚੱਟ ਆਦੋ ਮੇਰੀ ਜੀ ਕੋ ਪਕਵਾਨ ਰੋਟੀ ਪਕਾ ਪਕਾ ਤੇ ਠੀਕ ਹੈ ਸੀ ਜਰਕਾਨ ਦਾ ਬੰਦੇ ਅੱਗੇ ਘਰ ਦੇ ਬਾਅਦ ਕਾਫੀ ਆਮਦਨ ਮਹਿਮਾਨ ਰੋਟੀ ਪਕਾ ਕੇ ਜੀ ਮੇਰੀ ਕੋ ਠੀਕ ਹੈ ਜਰਕਾਨ ਸੁੱਕ ਗਏ ਜਿਗਰ ਦੇ ਰੱਤ ਤਾਂ ਮੈਨੂੰ ਦੱਸਿਆ ਨਹੀਂ ਸੱਸ ਹੀ ਵੀ ਜੁਗਾ ਚੱਟਦਾ ਚੱਟ ਮੇਰੇ ਬਿਰਾ ਦੀ ਵਕਤੀ ਮੈਂ ਕੁੜੇ ਮੈਂ ਰੋਟੀ ਖੱਟੇ 'ਤੇ ਵਿਛਾ ਕੇ ਕਵੇ ਹਾਂ ਜੀ ਖੱਟੇ 'ਤੇ ਮੈਂ ਦੁਆਵੇ ਹੱਥ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੂੰ ਸਿਆਣੀ ਹੈ ਸੱਸ ਸੱਸ ਹੈ ਕਿ ਚੁੱਪ ਕਰ ਮੈਂ ਤਾਂ ਬਚਣਾ ਸਰਦਾਰੇ ਤਾਂ ਹਵੀ ਲਿਖਾ ਬੰਦ ਦੇ ਕੇ ਬੁਹਾਰੀ ਕਿੰਦਾ ਪੈ ਕਰ ਨਿੱਕੇ ਨਿੱਕੇ ਬਾਲ ਜਾਂ ਸਿਧਾਰਾ ਲਿਖੇ ਹੰਗ ਰੇੜ ਮਹਾ ਮੈਂ ਨੱਕ ਹੀ ਵੀ ਜੁਗਾ ਚੱਟਦਾ ਚੱਟ ਕਾਬਲ ਨੂੰ ਤੂੰ ਸਿਆਣੀ ਸੱਸ
ਜਿਹੜੇ ਪਰਦਾ ਘਟਾ ਦੇ ਸਾਂ ਲਾਲੇ ਸਾਂ ਕਰਦੇ ਜ਼ਿਆਰਤ ਕਰੇ ਸਾਂ ਰੋਟੀ ਆਪਣੀ ਆਪ ਪੱਕਾ ਸਾਂ ਅੱਲਾ ਨੂੰ ਦੀ ਚਰ ਸੱਤ ਹੀ ਵੀ ਜੁਗਾ ਚਾਟ ਦਾ ਚਾਟ ਕਾਬੇ ਨੂੰ ਤੇ ਚੈਨ ਨੂੰ ਸਾਸ ਆ ਚਾਹ ਪੀ ਗਏ ਨੋ ਚਾਟ ਨਹੀਂ ਲੈ ਸਾਂ ਦਾ ਘਰ ਮੈਨੂੰ ਪੀ ਗਿਆ ਜਿਤਨਾ ਵੀ ਸਾਂ ਦਾ ਘਰ ਨੂੰ ਤੇ ਸਾਂ ਦਾ ਨੂੰ ਮੁਕਦਾ ਸਾਂ ਅੱਲਾ ਯਾਰ ਮਸਕੀਨਾ ਬਸ ਚਾ ਕਰ ਜਨਾ ਆ ਤੇ ਗਨ ਇਹਨਾਂ ਦੀ ਹੀ ਕੁਰੀਤ ਮਤ ਹੀ ਵੀ ਜੁਗਾ ਚਾਟ ਦਾ ਚਾਟ ਕਾਬੇ ਨੂੰ ਤੇ ਚੈਨ ਨੂੰ ਸਾਸ ਚਲੋ ਵਾਲੀਕੁਮ ਇਹ ਬੰਦ ਕਰ ਗਏ ਅਸਲਾਮ ਵਾਲੇਕੁਮ ਦੋਸਤੋ ਤੁਸਾਂ ਮੇਰੇ ਦਾਦੇ ਦੀ ਵਾਰ ਤਾਂ ਸੁਣੀ ਹੋ ਸੀ ਭਾਈ ਰੇਡੀਓ ਦੇ ਵਿੱਚ ਨੂੰਹ ਦੇ ਸਾਸ ਦੀ ਵਾਰ ਬਣਾਈ ਬਸ ਅਗਰ ਤੁਹਾਨੂੰ ਪਸੰਦ ਆਵੇ ਤਾਂ ਲਾਈਕ ਵਗੈਰਾ ਕਰੇ ਸੋ